ਕਿਸਾਨ ਆਪਣੀ ਫਸਲ ਨੂੰ ਪੁੱਤਾਂ ਵਾਂਗ ਰੀਝਾਂ ਨਾਲ ਪਾਲਦਾ, ਪਰ ਜਦੋਂ ਇਹੀ ਫਸਲ ਬਰਬਾਦ ਹੋ ਜਾਵੇ ਤਾਂ ਇਸਦਾ ਦੁੱਖ ਵੀ ਕਿਸਾਨ ਹੀ ਸਮਝ ਸਕਦਾ। ਇਹ ਤਸਵੀਰਾਂ ਵੀ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਇਸ ਜ਼ਮੀਨ ਵਿੱਚ ਖੜੀ ਫਸਲ ਨੇ ਇਸ ਕਿਸਾਨ ਦੇ ਘਰ ਖੁਸ਼ੀਆਂ ਲੈ ਕੇ ਆਉਣੀਆਂ ਸੀ, ਪਰ ਉਸ ਤੋਂ ਪਹਿਲਾਂ ਹੀ ਸਭ ਕੁਝ ਸੜ ਕੇ ਸਵਾਹ ਹੋ ਗਿਆ। ਦਰਅਸਲ ਪੱਕੀ ਕਣਕ ਨੂੰ ਅੱਗ ਲੱਗ ਗਈ ਹੈ ਅਤੇ ਸਾਰੀ ਫਸਲ ਸੜ ਕੇ ਸਵਾਹ ਹੋ ਗਈ ਹੈ ਅਤੇ ਕਿਸਾਨ ਦੇ ਕੋਲੇ ਪਿੱਛੇ ਕੁਝ ਵੀ ਨਹੀਂ ਬਚਿਆ। ਇਹ ਤਸਵੀਰਾਂ ਮੋਹਾਲੀ ਦੇ ਖਰੜ ਦੀਆਂ ਨੇ, ਜਿੱਥੇ 14 ਕਿੱਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੱਗ ਲੱਗੀ ਹੈ, ਅੱਗ ਦੇ ਨਾਲ ਇਹ ਫਸਲ ਸੜ ਕੇ ਸਵਾਹ ਹੋਈ ਹੈ। ਗੁਰਮੀਤ ਸਿੰਘ, ਇਹ 14 ਕਿੱਲੇ ਟੋਟਲ ਜਲ ਗਏ ਜੀ, ਫੁੱਲ ਨੁਕਸਾਨ ਹੈ ਜੀ, ਇਹ ਤੁਹਾਡੇ ਸਾਹਮਣੇ ਹੈਗਾ, ਮੇਰੇ ਦੱਸਣ ਦੀ ਤਾਂ ਕੋਈ ਲੋੜ ਨਹੀਂ ਹੈ ਇਹਦੇ 'ਚ। 14 ਕਿੱਲੇ, ਹਾਂਜੀ, ਉਹ ਵਿੱਚੇ ਸਾਰੇ ਜੀ, ਉਹ ਤਾਂ ਹੁਣ ਦੇਖੋ ਜੀ ਸਰਕਾਰਾਂ ਦੇ ਕੰਮ ਹੈਗੇ, ਕਰਦੇ ਹਾਂ ਬਸ, ਬਚਨ ਰਹਿ ਜਾਂਦੇ ਹੈਗੇ, ਉਹ ਤਾਂ ਹੁਣ ਬਾਅਦ ਦੀਆਂ ਗੱਲਾਂ ਹੈਗੀਆਂ, ਜਦ ਮੁਆਵਜ਼ਾ ਮਿਲਦਾ ਜਦ ਦੀ ਗੱਲ ਹੈ ਕਿ ਵੀ ਹਾਂ ਮਿਲਦਾ ਨਹੀਂ ਮਿਲਦਾ। ਨਹੀਂ ਹੁਣ ਮੇਰਾ ਤਾਂ ਇਸੇ ਦੇ ਕਾਰਨ ਮਦਾਰ ਤਾ 10 ਲੱਖ ਦਾ ਇਹ ਨੁਕਸਾਨ ਹੋ ਗਿਆ, 10 ਲੱਖ ਜਿਹੜਾ ਇਹਦੇ ਨਾਲ ਕੰਮ ਕਰਨਾ ਸੀ, ਮੈਂ ਤਾਂ 20 ਲੱਖ ਦੇ ਕਰਜ਼ੇ ਹੇਠਾਂ ਅੱਜ ਆ ਗਿਆ, 7 ਵਜੇ ਲੱਗੀ ਜੀ। ਸਰਕੀ ਨਾਂ ਜਸਵਿੰਦਰਪਾਲ ਸਿੰਘ, ਕਿਸਾਨ ਤਾਂ ਜਿਵੇਂ ਤੁਸੀਂ ਲਾ ਲਓ 15-8-10 ਲੱਖ ਦਾ ਤਾਂ ਹੈ ਹੀ ਹੈ, ਬਿਲਕੁਲ ਪੱਕੀ ਫਸਲ ਦੀ ਤਿਆਰ ਹੋਈ ਵੀ ਸੀ ਜੀ, ਕੱਲ ਨੂੰ ਵੱਢਣੀ ਸੀ, ਅਸੀਂ ਮਸ਼ੀਨਾਂ ਵੀ ਤਿਆਰ ਸੀ, ਸਾਰਾ ਕੁਛ ਤਿਆਰ ਸੀ। ਗੱਡੀ ਤਾਂ ਜਦੋਂ ਖਰੜ ਤੋਂ ਚੱਲੀ ਤਾਂ ਰਸਤੇ ਵੀ ਜਾਮ 'ਚ ਫਸ ਗਈ ਜੀ, ਉਨੇ ਟਾਈਮ 'ਚ ਇੱਥੇ ਕਣਕ ਦਾ ਕੰਮ ਹੋ ਲਿਆ ਜੀ ਸਾਰਾ। ਅਸੀਂ ਤਾਂ ਮੰਗ ਕਰਦੇ ਸਾਨੂੰ ਯੋਗ ਮੁਆਵਜ਼ਾ ਮਿਲ ਜਾਵੇ ਜੋ ਸਾਡਾ ਨੁਕਸਾਨ ਹੋਇਆ, ਚਲੋ ਸਾਨੂੰ ਭਰੋਸਾ ਦੇ ਕੇ ਗਏ ਆ ਜੀ, ਬਾਕੀ ਤਾਂ ਹੁਣ ਉੱਥੇ ਬਾਅਦ ਪਤਾ ਲੱਗੂਗਾ ਸਾਨੂੰ ਇਹ ਮਿਲਦਾ ਜਾਂ ਨਹੀਂ ਮਿਲਦਾ। ਉਧਰ ਅੱਗ ਲੱਗਣ ਦਾ ਪਤਾ ਲੱਗਦੇ ਹੀ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਮੌਕੇ ਤੇ ਪਹੁੰਚੇ ਅਤੇ ਕਿਸਾਨ ਨੂੰ ਮਦਦ ਦਾ ਭਰੋਸਾ ਵੀ ਦਿੱਤਾ। ਸਰ, ਰਾਤ ਜਿਹੜੀ ਕਣਕ ਪੂਰੀ ਸੜ ਕੇ ਸਵਾਹ ਹੋ ਗਈ ਹੈ, ਤੁਸੀਂ ਮੌਕੇ ਤੇ ਆਏ ਹੋ, ਕੀ ਕਹਿਣਾ ਚਾਹੁੰਦੇ? ਦੇਖੋ, ਇਹ ਬੜੇ ਦੁੱਖ ਦੀ ਗੱਲ ਹੈ ਬਈ, ਜਿਹੜੀ ਰਾਤ 14 ਏਕੜ ਦੇ ਕਰੀਬ ਆ ਜਿਹੜੀ ਕਣਕ ਆ ਇਹ ਸੜ ਕੇ ਸਵਾਹ ਹੋ ਗਈ ਹੈ। ਇਹ ਕੁਦਰਤੀ ਕਰੋਪੀ ਹੈ, ਪਤਾ ਨਹੀਂ ਹੈ ਵੀ ਕਿੱਦਾਂ ਇਹ ਅੱਗ ਲੱਗੀ ਹੈ, ਕਿੱਦਾਂ ਨਹੀਂ ਲੱਗੀ ਹੈ। ਜੋ ਭਾਣਾ ਬੀਤਣਾ ਸੀ ਉਹ ਤਾਂ ਬੀਤ ਲਿਆ, ਔਰ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਵੀ ਆ, ਔਰ ਮੈਂ ਇਹ ਸਮਝਦਾ ਵੀ ਇਹਨਾਂ ਦੀ ਇਹ ਠੇਕੇ 'ਤੇ ਲਈ ਹੋਈ ਜ਼ਮੀਨ ਸੀ, ਔਰ ਇਹਨਾਂ ਦੀ ਇੰਨੀ ਮਿਹਨਤ ਸੀ ਦਿਨ ਰਾਤ ਦੀ ਕੀਤੀ ਹੋਈ, ਇਹਨਾਂ ਨੇ ਆਪਣਾ ਸਾਰਾ ਜੀ ਜਾਨ ਸਾਰੇ ਪਰਿਵਾਰ ਨੇ ਲਾਇਆ ਸੀ, ਕਿਉਂਕਿ ਠੇਕੇ 'ਤੇ ਜਿਹੜਾ ਬੰਦਾ ਜ਼ਮੀਨ ਲੈਂਦਾ ਉਹ ਪਹਿਲਾਂ ਤਾਂ ਠੇਕਾ ਦਿੰਦਾ, ਅਤੇ ਉਹਦੇ ਵਿੱਚੋਂ ਮਿਹਨਤ ਕਰਕੇ ਆਪਣੇ ਪਰਿਵਾਰ ਦੇ ਵਿੱਚੋਂ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਮਿਹਨਤ ਕਰਕੇ ਜੋ ਕਰਦਾ ਆਪਣੇ ਹੱਥ ਨਾਲ ਉਹਦੀ ਉਹ ਕਮਾਈ ਉਹ ਆਪਣੇ ਪਰਿਵਾਰ ਨੂੰ ਖਿਲਾਉਂਦਾ, ਅਤੇ ਮੈਨੂੰ ਇਹਨਾਂ ਦੇ ਨਾਲ ਬਹੁਤ ਹਮਦਰਦੀ ਆ। ਮੈਂ ਇਹਨਾਂ ਨੂੰ ਪੂਰਾ ਯਕੀਨ ਦਵਾਉਂਦਾ ਬਈ ਸਾਡੇ, ਮੈਂ ਇਹ ਗੱਲ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੱਕ ਪਹੁੰਚਾਊਂਗਾ, ਔਰ ਜੋ ਵੀ ਮਦਦ ਸੰਭਵ ਹੋਊਗੀ ਜੋ ਸਰਕਾਰ ਨੇ ਦੇਣਾ ਉਹ ਤਾਂ ਦੇਣਾ ਹੀ ਦੇਣਾ, ਅਤੇ ਉਦੋਂ ਬਿਨਾਂ ਵੀ ਅਸੀਂ ਜੋ ਵੀ ਦੇ ਸਕਦੇ ਹੋਏ, ਕਿਉਂਕਿ ਕੋਡ ਆਫ ਕੰਡਕਟ ਲੱਗਿਆ ਹੋਇਆ, ਮੈਂ ਕਹਿ ਵੀ ਨਹੀਂ ਸਕਦਾ ਕੁਛ, ਜੋ ਵੀ ਅਸੀਂ ਇਹਨਾਂ ਦੀ ਮਦਦ ਕਰ ਸਕਦੇ ਹੋਏ ਜਿਹੜੀਆਂ ਸੰਸਥਾਵਾਂ ਨੇ ਉਹ ਮੈਂ ਆਪਣੇ ਵੱਲੋਂ ਅਤੇ ਸਰਕਾਰ ਵੱਲੋਂ ਮੈਂ ਬਹੁਤ ਹੀ ਜਲਦੀ, ਇਹ ਨਹੀਂ ਵੀ ਕੋਈ 2-4 ਮਹੀਨੇ ਲੱਗਣਗੇ, ਬਹੁਤ ਜਲਦੀ ਜਿਹੜੀ ਇਹਨਾਂ ਨੂੰ ਮਦਦ ਅਸੀਂ ਕਰਵਾ ਦਾਂਗੇ। ਭਾਵੇਂ ਅਸੀਂ ਇਹਨਾਂ ਦਾ ਜਿਹੜਾ ਘਾਟਾ ਪਿਆ ਉਹ ਪੂਰਾ ਨਹੀਂ ਕਰ ਸਕਦੇ, ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਕੁਛ ਨਾ ਕੁਛ ਜਿਹੜਾ ਇਹਨਾਂ ਨੂੰ ਜਿਹੜਾ ਨੁਕਸਾਨ ਹੋਇਆ ਇਹਦਾ ਭਰਪਾਈ ਕਰ ਸਕੀਏ ਅਸੀਂ, ਇਹ ਮੈਂ ਇਹਨਾਂ ਨੂੰ ਯਕੀਨ ਦਵਾਉਂਦਾ, ਔਰ ਬਹੁਤ ਜਲਦੀ ਅਸੀਂ ਇਹਨਾਂ ਨੂੰ ਇਹ ਜਿਹੜੀ ਜੋ ਵੀ ਅਸੀਂ ਮੁਆਵਜ਼ਾ ਹੈ ਉਹ ਅਸੀਂ ਸਰਕਾਰ ਵੱਲੋਂ ਦਵਾਵਾਂਗੇ, ਅਤੇ ਜੋ ਅਸੀਂ ਆਪਣੇ ਵੱਲੋਂ ਕੀਤਾ ਉਹ ਅਸੀਂ ਆਪਣੇ ਵੱਲੋਂ ਕਰਾਂਗੇ। ਰਾਤ ਚਰਚਾਵਾਂ ਚੱਲ ਗਈਆਂ ਸੀ ਕਿ ਕਹਿੰਦੇ ਫਾਇਰ ਬ੍ਰਿਗੇਡ ਦਫ਼ਤਰ ਦੀ ਜਿਹੜੀ ਗੱਡੀ ਬਹੁਤ ਲੇਟ ਪਹੁੰਚੀ, ਸ਼ਾਇਦ ਟਾਈਮ ਸਿਰ ਆ ਜਾਂਦੀ ਤਾਂ ਕਣਕ ਬਚ ਜਾਂਦੀ, ਕੋਈ ਹੋਇਆ ਰਾਤ? ਦੇਖੋ, ਗੱਲ ਇਹ ਆ ਵੀ ਹੋ ਸਕਦਾ ਵੀ ਇਹ ਗੱਲ ਠੀਕ ਵੀ ਹੋਊਗੀ, ਲੇਟ ਪਹੁੰਚੀ ਆ, ਪਰ ਇਹ ਆ ਵੀ ਗੱਡੀ ਜਦੋਂ ਆਉਂਦੀ ਆ ਆਉਣ ਚੱਲਣ ਤੋਂ ਲੈ ਕੇ ਇੱਥੇ ਤੱਕ ਪਹੁੰਚਣ ਤੱਕ ਅੱਧਾ ਘੰਟਾ ਲੱਗ ਹੀ ਜਾਂਦਾ, ਕਿਉਂਕਿ ਟ੍ਰੈਫਿਕ ਵੀ ਬਹੁਤ ਜ਼ਿਆਦਾ, ਔਰ ਕਣਕ ਦੀ ਜਿਹੜੀ ਅੱਗ ਲੱਗਣ ਦੀ ਸਪੀਡ ਆ ਉਹ ਇੰਨੀ ਸੀ, ਰਾਤ ਹਵਾ ਵੀ ਬਹੁਤ ਚੱਲ ਰਹੀ ਸੀ, ਔਰ ਕਣਕ ਵੀ ਜਮ੍ਹਾਂ ਸੁੱਕੀ ਪਈ ਹੈ, ਵੱਢਣ 'ਤੇ ਆਈ ਹੋਈ ਸੀ, ਵਾਢੀ 'ਤੇ ਆਈ ਹੋਈ ਸੀ, ਅਤੇ ਇਸ ਕਰਕੇ ਮਤਲਬ ਉਹ ਵੀ ਅਸੀਂ ਦੇਖਦੇ ਹਾਂ, ਕਰਾਉਂਦੇ ਹਾਂ ਵੀ ਗੱਡੀ ਕਿਵੇਂ ਲੇਟ ਪਹੁੰਚੀ ਆ, ਉਹਦੀ ਅਸੀਂ ਅਲੱਗ ਤੌਰ 'ਤੇ ਜਿਹੜੀ ਇਨਕੁਆਇਰੀ ਉਹ ਕਰਵਾਵਾਂਗੇ। ਕਿੰਨੇ ਟਾਈਮ ਤੱਕ ਮੁਆਵਜ਼ਾ ਮਿਲ ਸਕਦਾ? ਮੇਰਾ ਖਿਆਲ ਆ ਵੀ ਅਸੀਂ ਹੱਦ 15-20 ਦਿਨ ਦੇ ਵਿੱਚ
ਨਾਲ ਦਾਊ ਦੀ ਵੀ ਜ਼ਮੀਨ ਜਿਹੜੀ ਨਾਲ ਟੱਚ ਹੁੰਦੀ ਹੈ ਤੇ 14 ਏਕੜ ਜ਼ਮੀਨ ਦਾ ਸ਼ਾਇਦ ਕਿਸੇ ਨੇ ਕੋਈ ਤੀਲੀ ਸਿੜਤੀ ਜਾਂ ਉਤੋਂ ਤਾਰ ਸਪਾਰਕ ਕਰ ਗਈ ਤੇ ਪਰ ਅਸੀਂ ਸਰਕਾਰ ਪੂਰਾ ਜਿਹੜਾ ਡਟ ਕੇ ਕਿਸਾਨਾਂ ਦੇ ਨਾਲ ਖੜੇ ਹਾਂ ਇੱਥੇ ਇਹਨਾਂ ਨੂੰ ਕਿਹਾ ਵੀ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ ਸਰਕਾਰਾਂ ਸਾਥ ਦੇਣ ਲਈ ਬਣੀਆਂ ਹੁੰਦੀਆਂ ਤੇ ਜਿੰਨਾ ਇਹਨਾਂ ਦਾ ਮੁਆਵਜ਼ਾ ਤਹਿਸੀਲਦਾਰ ਪਟਵਾਰੀ ਰਾਤ ਵੀ ਆਏ ਹੋਏ ਸੀ ਤੇ ਹੁਣ ਵੀ ਪਹੁੰਚੇ ਹੋਏ ਨੇ ਪੂਰੇ ਦਾ ਪੂਰਾ ਰਕਬਾ ਜਿਹੜਾ ਮਿਣਤੀ ਕਰਕੇ ਮੁਆਵਜ਼ਾ ਛੇਤੀ ਤੋਂ ਛੇਤੀ ਇਹਨਾਂ ਦਾ ਪਹੁੰਚਦਾ ਕਰ ਦਿੱਤਾ ਜਾਊਗਾ ਮੁੱਖ ਮੰਤਰੀ ਸਾਹਿਬ ਨੇ ਪਰਸਨਲੀ ਜਿਹੜਾ ਇੱਥੇ ਕਿਸਾਨ ਵੀਰਾਂ ਨੂੰ ਕਿਹਾ ਵੀ ਕਿਸੇ ਗੱਲ ਦੀ ਕੋਈ ਫਿਕਰ ਨਹੀਂ ਕਰਨੀ ਹੈਗੀ ਸਰਕਾਰ ਉਹਨਾਂ ਨਾਲ ਖੜੀ ਹੈ ਮੈਡਮ ਇੱਥੇ ਜਾਮ ਨੂੰ ਲੈ ਕੇ ਵੀ ਜਿਹੜੇ ਸਵਾਲ ਉੱਠਦੇ ਆ ਵੀ ਬਹੁਤ ਜ਼ਿਆਦਾ ਜਾਮ ਵੀ ਲੱਗਦਾ ਇੱਥੇ ਤੁਹਾਨੂੰ ਹੁਣ ਵੀ ਪਿੰਡ ਵਾਲੇ ਦੱਸ ਹਾਂਜੀ ਹਾਂਜੀ ਇੱਥੇ ਅਸਲ 'ਚ ਜਿਹੜਾ ਰੇਹੜੀ ਕਲਚਰ ਹੈ ਨਾ ਬਾਹਰ ਸੜਕਾਂ ਦੇ ਉੱਤੇ ਪੁਰਾਣਾ ਲੱਗਦਾ ਤੇ ਉਹਨਾਂ ਨੂੰ ਸਮਝਾ ਰਹੇ ਹਾਂ ਵੀ ਇਸ ਚੀਜ਼ ਨੂੰ ਚੱਕੋ ਕਿਉਂਕਿ ਦਿੱਕਤ ਆਉਂਦੀ ਜਿਵੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਦੋਂ ਆ ਰਹੀਆਂ ਸੀ ਤਾਂ ਕਿਤੇ ਨਾ ਕਿਤੇ ਉਹ ਜਾਮ ਉਸ ਚੀਜ਼ ਉੱਤੇ ਲੱਗ ਜਾਂਦਾ ਆ ਪੁਲ ਬਣਨ ਨਾਲ ਪਹਿਲਾਂ ਨਾ ਕੁਛ ਰਾਹਤ ਤੇ ਮਿਲੀ ਹੈ ਪਰ ਅਸੀਂ ਲੱਗੇ ਹੋਏ ਹਾਂ ਕਿ ਉਹਨਾਂ ਨੂੰ ਸਮਝਾ ਬੁਝਾ ਕੇ ਕਿਸੇ ਹੋਰ ਜਗ੍ਹਾ ਉੱਤੇ ਚੇਂਜ ਕੀਤਾ ਜਾਵੇ ਉਹ ਵੀ ਜਿਹੜਾ ਹੈਗਾ ਇੱਕ ਫਾਇਰ ਬ੍ਰਿਗੇਡ ਵੀ ਅਸੀਂ ਇੱਥੇ ਪੱਕਾ ਖੜਾ ਕਰਦੇ ਜਿੰਨਾ ਟਾਈਮ ਵਾਢੀ ਦਾ ਕੰਮ ਚੱਲ ਰਿਹਾ ਹੈ ਕਿੰਨੇ ਕੁ ਸਮੇਂ ਤੱਕ ਮੈਡਮ ਮੁਆਵਜ਼ਾ ਮਿਲ ਜਾਵੇ ਮੁਆਵਜ਼ਾ ਜਲਦੀ ਤੋਂ ਜਲਦੀ ਜੀ ਬਸ ਆ ਜਦੋਂ ਤਹਿਸੀਲਦਾਰ ਸਾਹਿਬ ਨੇ ਭੇਜ ਦਿੱਤਾ ਤੇ ਹੋਰ ਹਫ਼ਤੇ ਦੇ ਵਿੱਚ ਇਹਨਾਂ ਦਾ ਜਿਹੜਾ ਮੁਆਵਜ਼ਾ ਜਿੰਨਾ ਪ੍ਰੋਸੀਜਰ ਬਣਦਾ ਇਹ ਨਿਸ਼ਚਿੰਤ ਰਹਿਣ ਜੀ ਜਿਨ੍ਹਾਂ ਦੇ ਜਿੰਨੇ ਵੀ ਕਿਸਾਨ ਇੱਥੇ ਜਿਨ੍ਹਾਂ ਦੀ ਜ਼ਮੀਨ ਇੱਥੇ ਆਉਂਦੀ ਹੈ ਨਿਸ਼ਚਿੰਤ ਰਹਿਣ ਇਹ ਕੰਮ ਹੁਣ ਸਰਕਾਰ ਦਾ ਸਰਕਾਰ ਦੀ ਜ਼ਿੰਮੇਵਾਰੀ ਇਹਦਾ ਮੁਆਵਜ਼ਾ ਦੇਣਾ।